ਸਰ ਇੱਦਾਂ ਹੀ ਕਿ ਆਪਾਂ ਜਦੋਂ ਪਲੱਸ ਟੂ ਪਾਸ ਕੀਤੀ ਸੀ ਉਸ ਤੋਂ ਬਾਅਦ ਸਰ ਆਪਾਂ ਨਾ ਸੋਚਿਆ ਸੀਗਾ ਕਿ ਜਿਹੜੀਆਂ ਗੱਡੀਆਂ ਆ ਉਹ ਆ ਰਹੀਆਂ ਡੀਜ਼ਲ 'ਚ ਪੈਟਰੋਲ 'ਤੇ ਆਪਾਂ ਇਲੈਕਟ੍ਰਿਕ ਕਾਰ ਯੂਜ਼ ਕਰੀਏ ਕਿਉਂਕਿ ਅੱਗੇ ਇਲੈਕਟ੍ਰਿਕ ਕਾਰ ਦਾ ਯੁੱਗ ਆ ਰਿਹਾ ਤਾਂ ਅਤੇ ਕਿੰਨਾ ਕੁ ਪਰੇਸ਼ਾਨੀ ਹੋਈ ਅਤੇ ਕੁਛ ਪਰੇਸ਼ਾਨੀ ਵੀ ਸਾਹਮਣਾ ਪਰੇਸ਼ਾਨੀ ਦਾ ਸਰ ਇੱਦਾਂ ਹੁੰਦਾ ਨਾ ਕਿ ਸਾਨੂੰ ਕੋਈ ਚੀਜ਼ ਪਤਾ ਨਹੀਂ ਹੁੰਦੀ ਸੀ ਅਤੇ ਉਹ ਫਿਰ ਸਰ ਉਹਦੇ 'ਚ ਪਤਾ ਕਰਨ ਨੂੰ ਸਾਨੂੰ ਹੁੰਦਾ ਸੀ ਕਿ ਹਾਂ ਕਿਤੋਂ ਕਰੀਏ ਕਿੱਦਾਂ ਕਰੀਏ ਫਿਰ ਆਪਾਂ ਸਰ ਟੀਚਰਸ ਆਪਣੇ ਇਹਦੀ ਹੈਲਪ ਲੈ ਕੇ ਮਤਲਬ ਕਿ ਪ੍ਰੋਬਲਮਸ ਕੱਢੀ ਦੀਆਂ ਸੀ ਜਿੱਦਾਂ ਕਈ ਵਾਰ ਕੋਈ ਵੈਲਡਿੰਗ ਨਹੀਂ ਹੋਣੀ ਜਾਂ ਫਿਰ ਕੁਛ ਹੋਣਾ ਨਹੀਂ ਜੋ ਕੋਈ ਮੋਟਰ ਨਹੀਂ ਚੱਲਣੀ ਜਾਂ ਕੁਛ ਨਹੀਂ ਹੋਣਾ ਉਹਦੇ 'ਚ ਸਰ ਥੋੜ੍ਹਾ ਬਹੁਤਾ ਹੁੰਦਾ ਉਹ ਕਰ ਲਿਆ ਸੀ ਆਪਾਂ ਕਿੰਨਾ ਟਾਈਮ ਲੱਗਿਆ ਸੀ ਸਾਨੂੰ ਸਰ ਆਪਾਂ ਸਟੱਡੀ ਟਾਈਮ ਦੇ ਵਿੱਚ ਹੀ ਕੀਤੀ ਸੀ ਸਟੱਡੀ ਕਰਦੇ ਹੁੰਦੇ ਸੀਗੇ ਨਾਲ ਆਪਾਂ ਗੱਡੀ ਬਣਾਈ ਦੀ ਹੁੰਦੀ ਰਾਤ ਨੂੰ ਅਤੇ ਸਰ ਸਾਨੂੰ ਉਹ ਹੀ 3.5 ਮਹੀਨੇ ਲੱਗ ਗਏ ਸੀਗੇ ਗੱਡੀ ਤਿਆਰ ਕਰਨ ਨੂੰ ਸਕ੍ਰੈਪ ਵਾਲਾ ਮਟੀਰੀਅਲ ਯੂਜ਼ ਕੀਤਾ ਗਿਆ 70 ਤੋਂ ਲੈ ਕੇ 80% ਇਹਦੇ ਪਰ ਬੇਸਿਕਲੀ ਵਰਕ ਕਰਦੀ ਹੈ ਡੀਸੀ ਮੋਟਰ ਜੋ 900 ਵਾਟ ਦੀ ਆ ਅਤੇ 4 ਬੈਟਰੀਆਂ ਆਪਾਂ ਲਾਈਆਂ 12 ਵੋਲਟ ਦੀਆਂ ਉਹਨਾਂ ਆਪਾਂ 48 ਵੋਲਟ ਪ੍ਰੋਡਿਊਸ ਕਰਕੇ ਉੱਤੇ ਚੱਲਦੀ ਆ ਬਾਕੀ ਇਹਦੇ ਵਿੱਚ ਇੱਕ ਕੰਟਰੋਲਰ ਲੱਗਾ ਹੋਇਆ ਆ ਜੋ ਇਹਨੂੰ ਇਹਦੀ ਸਪੀਡ ਨੂੰ ਵਗੈਰਾ ਕਿੰਨੀ ਕਿੰਨੀ ਵੋਲਟੇਜ ਚਾਹੀਦੀ ਆ ਉਹਨੂੰ 19 ਹੀ ਲਿਮਿਟ 'ਤੇ ਸੈਂਡ ਕਰਦਾ ਹੈ ਇਨਕੰਪਲੀਟ ਆ ਇਹ ਤਾਂ ਸਿਰਫ ਇੱਕ ਡੈਮੋ ਸੀ ਅਤੇ ਆਪਾਂ ਇਹਨੂੰ ਫਿਊਚਰ ਵਿੱਚ ਵੀ ਇਹਨੂੰ ਕਰਾਂਗੇ ਕੁਝ ਜਿੱਦਾਂ ਆਪਾਂ ਇਹਨੂੰ ਸੈਲਫ ਕਰਾਂਗੇ ਜਿੱਦਾਂ ਹੁਣ ਆਪਾਂ ਕਰਦੇ ਪਏ ਬੈਟਰੀਆਂ ਚੱਲਦੀ ਪਈ ਹੈ ਨਾ ਇੱਦਾਂ ਹੁਣ ਸਾਨੂੰ ਦੁਬਾਰਾ ਇੱਦਾਂ ਬੈਟਰੀ ਚਾਰਜ ਕਰਨੀਆਂ ਪੈਂਦੀਆਂ ਅਸੀਂ ਇੱਦਾਂ ਦਾ ਕੁਛ ਕਰਾਂਗੇ ਫਿਊਚਰ ਵਿੱਚ ਕਿ ਇਹਦੇ ਬੈਟਰੀ ਨਾਲੋ ਨਾਲ ਹੀ ਚਾਰਜ ਹੁੰਦੇ ਰਹਿਣ ਕਿ ਸਾਨੂੰ ਜਦੋਂ ਆਪਾਂ ਚੱਲੀਏ ਸਾਨੂੰ ਰੁਕਣਾ ਪਵੇਗਾ ਅਤੇ ਬੈਟਰੀ ਚਾਰਜ ਕਰਾਉਣਾ ਕਿ ਗੱਡੀ ਤਾਂ ਚੱਲਦੀ ਰਹੇ ਜਿੱਦਾਂ ਸਰ 70-80 ਕਿਲੋਮੀਟਰ ਚੱਲਦੀ ਪਈ ਆ ਸਾਡੀ ਉਸ ਤੋਂ ਅੱਗੇ ਵੀ ਚੱਲੇ ਕਮ ਸੇ ਕਮ ਸਾਡੀ 150-200 ਤੱਕ ਚੱਲੇ ਕਾਲਜ ਦੇ ਵਾਸਤੇ ਬਹੁਤ ਮਾਣ ਦੀ ਗੱਲ ਕਿ ਜੇਕਰ ਉਹਨਾਂ ਦੇ ਬੱਚਿਆਂ ਦੇ ਵਿੱਚ ਕੁਛ ਇਨੋਵੇਸ਼ਨ ਹੈਗੀ ਆ ਉਸ ਨੂੰ ਉਹ ਅੱਗੇ ਲੈ ਕੇ ਆਉਣ ਅਤੇ ਸਾਡਾ ਇਹੀ ਫਰਜ਼ ਆ ਰਿਆਤ ਬਾਰਾਂ ਦੇ ਵਿੱਚ ਸਾਰੇ ਜਿਹੜੇ ਬੱਚੇ ਪੜ੍ਹਦੇ ਆ ਕਿਸੇ ਵੀ ਬੱਚੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਇਨੋਵੇਸ਼ਨ ਹੈਗੀ ਆ ਚਾਹੇ ਉਹ ਇੰਜੀਨੀਅਰਿੰਗ 'ਚ ਆ ਚਾਹੇ ਫਾਰਮੇਸੀ 'ਚ ਆ ਚਾਹੇ ਹੋਰ ਕੋਰਸਾਂ ਦੇ ਵਿੱਚ ਆ ਸਾਡੀ ਇਹੀ ਕੋਸ਼ਿਸ਼ ਹੁੰਦੀ ਆ ਕਿ ਉਹਨੂੰ ਅੱਗੇ ਲੈ ਕੇ ਆਏ ਅਤੇ ਉਸਦੇ ਵਾਸਤੇ ਕਾਲਜ ਹਰ ਤਰ੍ਹਾਂ ਦੀ ਚੀਜ਼ਾਂ ਕਰਦਾ ਜਿਸ ਤਰ੍ਹਾਂ ਇਹਨਾਂ ਦੇ ਵਾਸਤੇ ਆਪਾਂ ਕੀ ਕਰਦੇ ਹਾਂ ਇੰਟਰਪ੍ਰੀਨਰ ਸਕਿੱਲਸ ਹੁੰਦੇ ਨੇ ਉਹਨਾਂ ਦੇ ਸੈਮੀਨਾਰਸ ਕਰਵਾਉਂਦੇ ਹਾਂ ਸਪੈਸ਼ਲ ਕਿ ਬੱਚਾ ਜਿਹੜਾ ਵਾ ਸਕਿੱਲ ਡਿਵੈਲਪਮੈਂਟ ਸੈਂਟਰ ਦੇ ਵਿੱਚ ਜਿਹੜਾ ਵਾ ਕਿਸ ਤਰ੍ਹਾਂ ਅੱਛਾ ਕਰ ਸਕਦਾ ਸੋ ਇਸ ਤੋਂ ਇਲਾਵਾ ਸੈਮੀਨਾਰਸ ਤੋਂ ਇਲਾਵਾ ਇਹਨਾਂ ਨੂੰ ਇੰਡਸਟਰੀਅਲ ਐਕਸਪੋਜਰਸ ਦਿੱਤੇ ਜਾਂਦੇ ਨੇ ਕੋਰਸ ਦੇ ਦੌਰਾਨ ਸੋ ਤਾਂ ਕਿ ਇਹਨਾਂ ਦੇ ਵਿੱਚ ਕੁਛ ਇੱਕ ਸਪਾਰਕ ਆਵੇ ਔਰ ਉਸ ਸਪਾਰਕ ਨੂੰ ਆਪਾਂ ਅੱਗੇ ਲੈ ਕੇ ਜਾਈਏ ਕੁਛ ਫਿਊਚਰ ਪਲੈਨਸ ਹੋਵੇਗੇ ਇਸ ਪ੍ਰੋਜੈਕਟ ਨੂੰ ਲੈ ਕੇ ਬੱਚਿਆਂ ਦਾ ਹਾਂਜੀ ਇਹ ਜਿਹੜਾ ਪ੍ਰੋਜੈਕਟ ਹੈ ਹਜੇ ਬਹੁਤ ਹੀ ਪ੍ਰਿਲਿਮਨਰੀ ਸਟੇਜ ਦੇ ਉੱਤੇ ਹੈਗਾ ਇਸ ਦੇ ਵਿੱਚ ਕੀ ਹੈ ਕਿ ਆਪਾਂ ਚਾਹੁੰਦੇ ਕਿ ਗੱਡੀ ਜਿਹੜੀ ਆ ਉਹ ਕੰਟੀਨਿਊਸਲੀ ਚੱਲੇ ਨਾਲ ਕਾਰ ਕਿਹਾ ਹੈ ਕਿ ਉਹਨੂੰ ਰੀਚਾਰਜ ਕਰਨਾ ਪੈਂਦਾ 70 ਕਿਲੋਮੀਟਰ ਤੋਂ ਬਾਅਦ ਅਤੇ ਸਾਡਾ ਇਹ ਮਕਸਦ ਆ ਕਿ ਇਹਨੂੰ ਪੋਲਿਊਸ਼ਨ ਫ੍ਰੀ ਰੱਖੀਏ ਸੋਲਰ ਪੈਨਲਸ ਯੂਜ਼ ਕਰਦੇ ਹੋਏ ਇਹਦੀ ਰੀਚਾਰਜਿੰਗ ਇਸ ਤਰ੍ਹਾਂ ਬਣਾਈਏ ਕਿ ਕੰਟੀਨਿਊਸਲੀ ਗੱਡੀ ਚੱਲਦੀ ਹੈ ਅਤੇ ਪੋਸੀਬਲ ਹੈ ਕਦ ਤੱਕ ਹੋ ਪਾਏਗਾ ਪ੍ਰੋਜੈਕਟ ਮਿਲ ਪਾਏਗਾ ਸਾਨੂੰ ਪੂਰੀ ਉਮੀਦ ਆ ਕਿ ਜਿਹੜੇ ਨੈਕਸਟ ਜਿਹੜੇ ਬੱਚੇ ਆ ਸਾਡੇ ਉਹਨਾਂ ਨੂੰ ਇਹ ਪ੍ਰੋਜੈਕਟ ਆਪਾਂ ਸਮਰਪਿਤ ਕਰਨਾ ਵਾ ਉਹਨਾਂ ਦੇ ਨਾਲ ਮਿਲ ਕੇ ਬਾਏ ਦੀ ਨੈਕਸਟ ਸਮੈਸਟਰ ਆਉਣ ਵਾਲੇ 5-6 ਮਹੀਨੇ ਦੇ ਵਿੱਚ ਆਪਾਂ ਇਸ ਨੂੰ ਨੈਕਸਟ ਲੈਵਲ 'ਤੇ ਲੈ ਜਾਵਾਂਗੇ